गुरबाणी आई जिन सगली चिंत मिटाई। गुरबाणी दे विच प्रेम वैराग जोग ज्ञान आदि ये सारे आसार भरे हैं। एक दफा का जिक्र एक कोई इंग्लैंड रिटर्न इंग्लैंड पढ़े आया जिसका विश्वास पछमी विद्या से बहुता सी बनिस्बत अपनी धार्मिक विद्या दे। वह शख्स अज अपने फैमिली दे समेत अपने परिवार दे समेत मोटर कार च बैठा आया किसी फार्म विच ही गुजर रहा। एक गुरमुख घराने का जिमीदार का फार्म सी जिहड़े रोज अमृतपुरे उठ इशनान आदि कर सिमरन ध्यान विच जुड़दे बाणी दे पाठ कीर्तन विच लिबलीन रहिंदे कथा वार्ता दे विच हमेशा अपना परचा रखते सन। तो यह जो गुरमुख घराने का एक फार्म सी उसके पास दी गुजरदिया कोई जल्दी गड्डी मोड़न लग्या गड्डी उलट जाती है। मोटर उलटन करके जितने फैमिली दे जी सन सब दे कुछ ना कुछ थोड़िया बहुत सट्टा लग दिया हैं। उन्होंने पता लग्या दूरों देखिया भी किसी की मोटर उल्टी है। दौड़ के जाते हैं जाके उन्होंने बड़ी जल्दी उठाया घर ले आंदा लिया के उन्होंने वास्ते बिस्तरे बिछा दिते डॉक्टर नूं बुला लिया। उनकी दारी शुरू हो गई तो दुध पिलाया जिमें जिमें सट्टा वजियां ते अक्सर आम लोग पेंडू करते हैं। अखीर इलाज शुरू हो गया अच्छी तरह इलाज हो रहा है। सारे बड़े प्रेम नाल उन्हां दी सेवा करते हैं। उस इंग्लैंड पड़े ने देखे भी सेवा तो बड़ी करते हैं। अगर यहोजे घराने सारे हो जा साडा देश बैकुंठ बन जाए कितनी हमदर्दी होवे। हालांकि सानू नहीं जानते सन साडे नाल कोई खास वाकफियत नहीं सी इन्हां दी पर कितनी सेवा कर रहे हैं यह देख के बहुत ही प्रसन्न होया। पर यह नहीं सी पता किस चीज दी अंदर किस चीज का असर सी क्यों करते सन। खैर पर उसनू इतना जरा अच्छा ना लगे भी ये सारे ही कितने बैठ के कोई कथा वार्ता शुरू कर दें कितने इन्हां विचों एक बाणी पढ़ते बाकी सुन लग पैंदे किते बैठ के सिमरनी माला दे नाल रब दा नाम लैण लग पैंदे हन बाणी पढ़न लग पैंदे हैं सवेरे उठ के सारे इशनान आदि हुंदे हन। इस गल का की फायदा। खैर राजी हो गया अज उसने गल छेड़ी कहण लगे बाबा जी थोड़ा कराना बहुत अच्छा कराना है दुनिया में अगर सारे यहोजे कराने हो जा मेरा ख्याल है तमाम दुनिया बेस्त बन जा। पर एक गल का मैनू जरूर शंका पिया होया है। उन्हें पूछया जिहड़े बजुर्ग सन्मुखी करदे की शंका कह लगे थोनू मैं सारे नू देखदा किते तुसी बैठ के एक तुहाडे विचों कुछ पढ़दा है कोई प्रसंग बाकी सुनदे हो या कोई बाणी पढ़दे बाकी दे सुनदे हो। ते कई दफा सब दे हत्थां विच मैं माला सिमरनियां देखदा कईयां दे बुल हिलदे भी देखदा किते बाणी पढ़दे उच्ची उच्ची कदे क्यों हर वक्त ही भजन बाणी जिहड़ी करनी इहदा की फायदा। बाणी किरे पढ़ ली ते समझ ली बस ठीक है समझ आ गई एदो ज्यादा बार बार पढ़ने का की फायदा हर वक्त ही। यह सुन के बुजुर्ग कहन लगे भाई इंसान मैनू मन एक ही जी चीज लगी लग्या होया है यह किसी वेले वेला नहीं रहना। मन जिन्हू कहने मन कहो फुरना कहो सो यह किसी वक्त वेला नहीं रहना। यह जा पूतना चिंबड़िया होया है कोई ना कोई कम चाहता है वेला छड़ो ते बुरे पास खिंचेगा। तो इस करके इसनू ठीक रखने वास्ते इसनू शांत रखने वास्ते इसनू सुखी रखने वास्ते इसनू ठंडा रखने वास्ते असी हर वक्त सिमरन बाणी का पाठ बाणी की विचार सत्संग का परचा इं इसनू लगा छड़दे हां। इस वास्ते यही दुख सुख का हेतु है। मन कही जी चीज है सात्विक एक दफा का जिक्र एक कोई बड़ा पारा सेठ जिसका बिजनेस इन्हों वड्या वड्या शहरों तो इलावा बाहर ले सारे मुल्कां विच सी। सो उन्हां समें विच आवाजाही का खबर वगैरह आउण जाण का
ਜਿਹੜਾ ਇਹ ਅੱਜ ਕੱਲ ਵਾਂਗੂ ਸਹੂਲੀਅਤ ਨਹੀਂ ਸੀ। ਇੱਕ ਕੋਈ ਜਿਸਨੇ ਭੂਤ ਦਾ ਰਾਹ ਤੇ ਆਇਆ ਸੀ, ਕੋਈ ਇਹੋ ਜਿਹਾ ਸ਼ਖਸ ਉੱਥੇ ਜਾ ਬੈਠਾ। ਸੇਠ ਦੀ ਦੁਕਾਨ ਤੇ ਗੱਲਾਂ ਬਾਤਾਂ ਚੱਲ ਪਈਆਂ, ਮੇਰੇ ਪਾਸ ਇੱਕ ਪੁੱਤਰ ਆ ਗਿਆ ਹੈ, ਕੌਣ ਪੁੱਤਰ ਹੈ, ਛਿਣ ਮਾਤਰ ਵੀ ਜਿੱਥੇ ਭੇਜੋ ਜਾਇਆ ਹੁੰਦਾ, ਬੜੇ ਬੜੇ ਕੰਮ ਕਰਿਆ ਹੁੰਦਾ। ਇਹ ਸੁਣ ਕੇ ਉਹ ਸੇਠ ਜੀ ਨੂੰ ਬੜਾ ਖੁਸ਼ੀ ਹੋਈ, ਕਹਿਣ ਲੱਗਾ ਬਈ ਮੇਰੇ ਬਹੁਤ ਜ਼ਿਆਦਾ ਕੰਮ ਹਨ, ਇਸ ਮੁਲਕ ਵਿੱਚ ਵੀ, ਬੜੇ ਬੜੇ ਸ਼ਹਿਰਾਂ ਵਿੱਚ, ਇਸ ਮੁਲਕ ਤੋਂ ਬਾਹਰ ਵੀ, ਬਾਹਰਲੇ ਮੁਲਕਾਂ ਵਿੱਚ ਬਹੁਤ ਜ਼ਿਆਦਾ ਮੇਰਾ ਵਪਾਰ ਹੈ। ਜੇ ਮੈਨੂੰ ਇੱਕ ਦੇ ਜੇ ਤਾਂ ਮੈਂ ਉਹ ਤੋਂ ਬੜਾ ਛੇਤੀ ਕੰਮ ਕਰਾਇਆ ਕਰਾਂ, ਮੇਰੇ ਬਿਜ਼ਨਸ ਵਿੱਚ ਬੜੀ ਤਰੱਕੀ ਹੋ ਜਾਏ। ਉਹ ਪੁੱਤਾਂ ਵਾਲਾ ਕਹਿਣ ਲੱਗਾ ਪੁੱਤ ਤਾਂ ਤੈਨੂੰ ਦੇ ਦਿਆਂਗਾ, ਪਰ ਇੱਕ ਸ਼ਰਤ ਹੈ, ਇਹਨੇ ਵਿਹਲਾ ਨਹੀਂ ਰਹਿਣਾ, ਇਹਨੂੰ ਕੰਮ ਲਾ ਛੱਡੀ, ਅਗਰ ਵਿਹਲਾ ਛੱਡੇਗਾ ਤੈਨੂੰ ਮਾਰ ਦੇਗਾ। ਹੱਸ ਕੇ ਕਹਿਣ ਲੱਗਾ ਵਿਹਲਾ, ਮੇਰੇ ਤਾਂ ਇਤਨੇ ਜ਼ਿਆਦਾ ਕੰਮ ਨੂੰ ਵਿਹਲ ਮਿਲਣੀ ਕੋਈ ਨਹੀਂ, ਦੇਖਦਾ ਫਿਰ ਇਹ ਸ਼ਰਤ ਹੈ, ਜੇ ਵਿਹਲਾ ਛੱਡੇਗਾ ਤੈਨੂੰ ਮਾਰ ਦੇਗਾ, ਸੋ ਕੰਮ ਤੇਰੇ ਸਾਰੇ ਕਰੂਗਾ। ਖੈਰ ਪੁੱਤ ਲੈ ਲਿਆ ਜੀ, ਹੁਣ ਪੁੱਤ ਨੂੰ ਕਿਹਾ ਜਾ ਕਲਕੱਤੇ, ਕੌਣ ਰੂਪ ਇੰਨਾ ਚਿਰ ਜਾਇਆ, ਫਿਰ ਜਾ ਬੰਬੇ ਇੰਨਾ ਚਿਰ ਜਾਇਆ, ਜਾਂ ਇੰਗਲੈਂਡ, ਜਾਂ ਅਮਰੀਕਾ, ਯਾਨੀ ਛਿਣ ਮਾਤਰ ਵਿੱਚ ਜਾਇਆ ਪੌਣ ਰੂਪ ਸੀ, ਆ ਕੇ ਕਹੇ ਮੈਨੂੰ ਕੰਮ ਦੱਸ। ਥੋੜ੍ਹੇ ਦਿਨਾਂ ਦੇ ਵਿੱਚ ਹੀ ਸੇਠ ਜੀ ਘਬਰਾ ਗਏ ਵੀ ਮੈਂ ਤਾਂ ਆਪਣੀ ਮੌਤ ਹੀ ਛੇੜ ਲਈ, ਇੱਕ ਦਿਨ ਇਸਨੇ ਨਹੀਂ ਛੱਡਣਾ, ਇਤਨੇ ਕੰਮ ਮੈਂ ਕਿਵੇਂ ਦੱਸੀ ਜਾਵਾਂ, ਛਿਣ ਮਾਤਰ ਵਿੱਚ ਜਾਇਆ ਹੁੰਦਾ ਹੈ, ਇਤਨਾ ਤੇਜ਼ ਰਫ਼ਤਾਰ ਹੈ ਇਸਦੀ, ਮਨ ਤੋਂ ਵੀ ਇਹਦੀ ਰਫ਼ਤਾਰ ਤੇਜ਼ ਹੈ। ਖੈਰ ਇਸੇ ਤਰ੍ਹਾਂ ਹੁੰਦਿਆਂ ਵਾਂਦਿਆਂ ਥੋੜ੍ਹੇ ਦਿਨ ਬੀਤੇ, ਉਸਦਾ ਸੇਠ ਦਾ ਇੱਕ ਮਿੱਤਰ ਮਿਲਿਆ, ਦੇਖ ਕੇ ਸੇਠ ਜੀ ਨੂੰ ਕਿਹਾ ਸੇਠ ਜੀ ਕੀ ਗੱਲ ਹੈ, ਸਰੀਰ ਲਿੱਸਾ ਹੋਇਆ ਕੁਛ, ਸਾਸੰਗ ਸਭ ਤੇ ਵੱਡੀ ਬਿਮਾਰੀ ਚਿੰਤਾ ਹੈ, ਇਨਸਾਨ ਨੂੰ ਜਿਹੜੀ ਚਿੰਤਾ ਹੈ ਇਹ ਬੜੀ ਜਲਦੀ ਇਹਦੇ ਸਰੀਰ ਨੂੰ ਦੁਬਲਾ ਕਮਜ਼ੋਰ ਕਰਦੀ ਹੈ। ਸੋ ਪੁੱਛਣ ਲੱਗੇ ਕੀ ਗੱਲ ਹੈ, ਆਪਣੇ ਆਪਦੇ ਸਰੀਰ ਨੂੰ ਇਤਨਾ ਖੇਦ ਹੈ, ਕੋਈ ਬਿਮਾਰੀ ਹੈ, ਤਕਲੀਫ ਹੈ, ਰੱਬ ਨੇ ਰੁਪਇਆ ਬਥੇਰਾ ਦਿੱਤਾ, ਇਲਾਜ ਕਰਾ ਲਓ ਕਿਸੇ ਡਾਕਟਰ ਤੋਂ, ਕਿਉਂਕਿ ਡਾਕਟਰਾਂ ਵਾਲਾ ਇਲਾਜ ਨਹੀਂ, ਕਿਉਂ ਕਹਿੰਦੇ ਵੀ ਮੈਂ ਇੱਕ ਭੂਤ ਲੈ ਬੈਠਾ, ਭੂਤ ਕਾਹਦਾ ਲੈ ਲਿਆ, ਆਪਣੀ ਮੌਤ ਹੀ ਸਹੇੜ ਲਈ ਮੈਂ ਤਾਂ, ਹੁਣ ਮੈਨੂੰ ਇਹ ਪਤੀ ਤੁਹਾਨੂੰ ਕੋਈ ਦਿੰਦਾ ਪ੍ਰਾਹੁਣਾ, ਗੱਲ ਕੀ ਸਾਰੀ ਗੱਲ ਦੱਸੀ। ਕਹਿਣ ਲੱਗੇ ਇਹ ਵਿਹਲਾ ਰਹਿੰਦਾ ਨਹੀਂ, ਆ ਕੇ ਝੱਟ ਕਹਿੰਦਾ ਮੈਨੂੰ ਕੰਮ ਦੱਸ, ਨਹੀਂ ਤੈਨੂੰ ਖਤਮ ਕਰਦਾ, ਹੁਣ ਕੰਮ ਮੈਂ ਇਸ ਵਾਸਤੇ ਲਿਆ ਸੀ, ਮੇਰੇ ਬਹੁਤਾ ਬਿਜ਼ਨਸ ਹੈ, ਲੇਕਿਨ ਤਾਂ ਇਤਨੀ ਜਲਦੀ ਜਾਇਆ ਹੁੰਦਾ, ਹੁਣ ਤਾਂ ਪਤਾ ਨਹੀਂ ਕੋਈ ਦਿਨਾਂ ਦਾ ਮੈਂ ਪ੍ਰਾਹੁਣਾ। ਜਦ ਇਹ ਗੱਲ ਆਪਣੇ ਮਿੱਤਰ ਦੋਸਤ ਕੋਲ ਉਸਨੇ ਕਹੀ, ਉਸਨੇ ਉਸਦੇ ਦੋਸਤ ਨੇ ਕਿਹਾ ਮੈਂ ਤੈਨੂੰ ਚੰਗੀ ਰਾਇ ਦੇਵਾਂ, ਤੇਰੇ ਵਾਸਤੇ ਸ਼ਾਇਦ ਫਾਇਦੇਮੰਦ ਸਾਬਤ ਹੋ ਜਾ, ਜ਼ਰੂਰੀ ਹੈ ਮਿੱਤਰ ਦਾ ਹੀ ਇਹ ਫਾਇਦਾ ਹੁੰਦਾ ਹੈ, ਕੋਈ ਸੁੱਖ ਦੀ ਗੱਲ ਦੱਸੇ। ਕਹਿਣ ਲੱਗੇ ਚੱਲ ਫਲਾਣੇ ਥਾਂ ਇੱਕ ਮਹਾਤਮਾ ਹਨ, ਉਹਨਾਂ ਪਾਸ ਚੱਲੇ, ਕੋਈ ਯੁਕਤੀ ਪੁੱਛੀ ਉਹਨੇ ਆਪਾਂ, ਸ਼ਾਇਦ ਕੋਈ ਫਾਇਦੇ ਦੀ ਗੱਲ ਮਿਲ ਜਾਏ ਸਾਨੂੰ। ਚਲੇ ਗਏ ਉਹਨਾਂ ਪਾਸ ਜਾ ਕੇ, ਕਿਹਾ ਜੀ ਕਪੂਤ ਲੈ ਬੈਠੇ ਸੇਠ ਜੀ, ਇਉਂ ਕਰਕੇ ਉਹ ਛਿਣ ਮਾਤਰ ਵਿੱਚ ਜਿੱਥੇ ਭੇਜਦੇ ਨੇ ਜਾਇਆ ਹੁੰਦਾ ਹੈ, ਫਿਰ ਆ ਕੇ ਕਹਿੰਦੇ ਕੋਈ ਕੰਮ ਦੱਸ, ਨਹੀਂ ਕੰਮ ਦੱਸੇਂਗੇ ਤੈਨੂੰ ਮਾਰ ਦਿਆਂਗਾ। ਇਸ ਕਰਕੇ ਫਿਕਰ ਹੋਇਆ ਸੇਠ ਜੀ ਨੂੰ ਬਈ ਅੱਜ ਆ ਕੰਮ, ਪਤਾ ਨਹੀਂ ਮੇਰੀ ਮੌਤ ਆਈ ਖੜੀ ਹੋਈ, ਮੌਤ ਤੋਂ ਸਾਰੇ ਡਰਦੇ ਨੇ। ਕਹਿੰਦੇ ਇਹ ਤਾਂ ਬੜੀ ਸੌਖੀ ਗੱਲ ਹੈ, ਤੁਹਾਨੂੰ ਇੱਕ ਯੁਕਤੀ ਦੱਸ ਦਿੱਤੀ ਜਾਂਦੀ ਹੈ, ਭੂਤ ਵੱਸ ਹੋ ਜਾਏਗਾ। ਠੀਕ, ਕਹਿਣ ਲੱਗੇ ਉਹ ਕਰੋ, ਜਿੱਥੇ ਭੇਜਣਾ ਭੇਜ ਦਿੱਤਾ, ਇੱਕ ਵੰਝ ਲਿਆ ਬਹੁਤ ਸਾਰੀਆਂ ਗੰਢਾਂ ਵਾਲਾ ਬਾਂਸ ਲਿਆਂਦਾ, ਉਸਨੂੰ ਨਿਬੇੜੇ ਚ ਗਡਾ ਲਓ, ਇੱਕ ਘਰ ਗਡਾ ਲਓ, ਇੱਕ ਗਡਾ ਲਓ ਆਪਣਾ ਬਾਹਰ ਦੁਕਾਨ ਜਿੱਥੇ ਰੋਜ਼ ਜ਼ਿਆਦਾ ਤੁਹਾਡੇ ਬੈਠ ਉੱਠਾ। ਸੋ ਜਿਸ ਵਕਤ ਕਿਤੇ ਭੇਜਣਾ ਹੋਵੇ ਭੇਜ ਦਿਓ, ਉਹ ਜਾ ਕੇ ਫਿਰ ਤੁਹਾਨੂੰ ਆ ਕੇ ਕਹੇਗਾ ਕੰਮ ਇਹ ਵੰਝ ਤੇ ਚੜੀ ਜਾਂ ਉਤਰੀ ਜਾਂ ਗੰਢਾ ਗਿਣੀ ਚੱਲ, ਇਸਨੇ ਮੁੱਕਣਾ ਨਹੀਂ, ਭੂਤ ਕਾਬੂ ਹੋ ਗਿਆ। ਤਾਂ ਇਸ ਤਰੀਕੇ ਸੇ ਸਾਥ ਭੂਤ ਕਾਬੂ ਹੋ ਗਿਆ, ਦ੍ਰਿਸ਼ਟਾਂਤ ਮਿਸਾਲ, ਇਸੀ ਤਰ੍ਹਾਂ ਮਨ ਰੂਪੀ ਪੂਜਣਾ ਹੈ ਪਰਮੇਸ਼ਰ। ਦੇਖੋ ਹਰੇਕ ਇਨਸਾਨ ਨੂੰ ਅੱਠੇ ਪੈ ਚੌਂਹਠ ਘੜੀ ਸਵਾਏ ਉਸ ਵਕਤ ਤੇ ਜਦ ਕਿ ਸੌਂ ਸਲੀਪ ਹੁੰਦੀ ਹੈ, ਭੂਖ ਨੀਂਦ ਹੁੰਦੀ ਹੈ, ਫੁਰਨੇ ਉੱਠ ਹੀ ਜਾਂਦੇ ਨੇ। ਕਿਸੇ ਵਕਤ ਕਹੇ ਜੇ, ਕਿਸੇ ਵਕਤ ਕਹੇ ਜੇ, ਜ਼ਿਆਦਾਤਰ ਫੁਰਨੇ ਉਹ ਜਿਹੇ ਉੱਠਦੇ ਹਨ ਜਿਹੋ ਜਿਹੇ ਦਾ ਲਿਟਰੇਚਰ ਹੋਵੇ, ਜਿਹੋ ਜਿਹੀ ਸੰਗਤ ਵਿੱਚ ਇਹ ਮੂਵ ਕਰਦਾ ਹੋਵੇ, ਜਿਹੋ ਜਿਹੀ ਸੁਸਾਇਟੀ ਵਿੱਚ ਇਹਦਾ ਬੈਠ ਉੱਠੇ, ਉਹੋ ਜਿਹੇ ਫੁਰਨੇ ਨੂੰ ਜ਼ਿਆਦਾ ਉੱਠਿਆ ਕਰਦੇ। ਅਗਰ ਫੁਰਨੇ ਬੁਰੇ ਹੋਣ, ਆਪਣੇ ਬੁਰਿਆਂ ਫੁਰਨਿਆਂ ਨਾਲ ਇਹ ਇਤਨਾ ਦੁਖੀ ਹੁੰਦਾ ਹੈ ਜਿਵੇਂ ਜੰਗਲੀ ਉੱਠ ਜੰਗਲ ਵਿੱਚ ਫਿਰਦਾ ਹੈ, ਆਪਣੀ ਪੁੱਛੜ ਲੱਗਦੀ ਹੈ, ਉਹਨੂੰ ਇਹ ਭਰਮ ਪੈਂਦਾ ਮੇਰੇ ਕੋਈ ਡੰਡੇ ਮਾਰਦਾ, ਆਪਣੇ ਭਰਮ ਨਾਲ ਹੀ ਦੁਖੀ ਹੋਈ ਹੈ। ਇਸੇ ਤਰ੍ਹਾਂ ਇਨਸਾਨ ਆਪਣੇ ਫੁਰਨਿਆਂ ਨਾਲ ਹੀ ਆਪ ਦੁਖੀ ਹੁੰਦਾ ਹੈ, ਜਿਹਨੂੰ ਇੰਗਲਿਸ਼ ਵਿੱਚ ਥਾਟ ਵੇਵਸ ਕਹਿੰਦੇ ਨੇ, ਯਾਨੀ ਖਿਆਲਾਤ ਦੀਆਂ ਲਹਿਰਾਂ। ਸੋ ਬੁਰੇ ਫੁਰਨੇ ਇਸਨੂੰ ਦੁਖੀ ਕਰਦੇ ਨੇ, ਚੰਗੇ ਫੁਰਨੇ ਜਿਹੜੇ ਇਸਨੂੰ ਸੁਖੀ ਰੱਖਦੇ ਨੇ। ਅਗਰ ਫੁਰਨਾ ਸੂਖਮ ਹੋ ਜਾਏ, ਹੋਰ ਬਰੀਕ ਹੋ ਜਾਏ, ਤਾਂ ਉਦੋਂ ਵੀ ਜ਼ਿਆਦਾ ਸੁਖੀ, ਉਹੀ ਅਵਸਥਾ ਐਸੀ ਆ ਜਾਂਦੀ ਫੁਰਨਾ ਅਫੁਰਬੀ ਹੋਣ ਲੱਗ ਪੈਂਦੇ, ਜ਼ਿਆਦਾ ਅਭਿਆਸ ਕੀਤੀਆਂ, ਉਹ ਅਵਸਥਾ ਤਾਂ ਪਰਮ ਸ਼ਾਂਤਦਾਇਕ ਹੈ, ਬਹੁਤ ਹੀ ਸੁਖਦਾਈ ਹੈ। ਤਾਂ ਤੇ ਇਸ ਮਨ ਨੂੰ ਕਾਬੂ ਰੱਖਣ ਵਾਸਤੇ, ਮਨ ਨੂੰ ਠੀਕ ਰੱਖਣ ਵਾਸਤੇ ਕਦੇ ਬਾਣੀ ਦੇ ਪਾਠ ਵੱਲ ਲਗਾ ਦਿੰਦਾ,
ਕਦੇ ਸਿਮਰਨ ਵੱਲ ਲਗਾ ਦਿੰਦਾ, ਕਦੇ ਕੋਈ ਗ੍ਰੰਥ ਸਤਿ ਸ਼ਾਸਤਰ ਦੀ ਵਿਚਾਰ ਵੱਲ ਲਗਾ ਦਿੰਦਾ। ਇਉਂ ਇਸ ਮਨ ਨੂੰ ਸੁਖੀ ਔਰ ਸ਼ਾਂਤ ਠੰਡਾ ਰੱਖਣ ਵਾਸਤੇ ਅਸੀਂ ਇਸ ਪਰਚੇ ਵਿੱਚ ਨੇ ਇਸ ਨੂੰ ਲਗਾ ਛੱਡਦੇ ਹਾਂ ਤਾਂ ਕਿ ਮਨ ਸ਼ਾਂਤ ਰਹੇ। ਇਹ ਗੱਲ ਸੁਣ ਕੇ ਉਹ ਕਹਿਣਗਾ ਮਨ ਸ਼ਾਂਤ, ਇਉਂ ਮਨ ਸ਼ਾਂਤ ਕਿਵੇਂ ਰਹਿ ਸਕਦਾ? ਬਾਣੀ ਹੈ, ਇੱਕ ਦਫ਼ਾ ਪੜ੍ਹ ਲਈ ਸਮਝ ਲਈ ਬਸ ਠੀਕ ਹੈ, ਇੱਧਰ ਜ਼ਿਆਦਾ ਹੋਰ ਕੀ। ਸੋ ਨਹੀਂ ਮੰਨਦਾ ਕਿਉਂਕਿ ਉਹਦੇ ਦਿਮਾਗ ਵਿੱਚ ਇਹ ਗੱਲ ਨਹੀਂ ਸੀ ਆ ਰਹੀ। ਭਾਵੇਂ ਗੱਲ ਸੌਖੀ ਤੇ ਸੌਖੀ ਹੋਵੇ, ਸਾਸ ਨੂੰ ਜਿੰਨੀ ਦੇਰ ਤੱਕ ਕਿਸੇ ਕੰਮ ਵਿੱਚ ਪਰਚਾ ਨਾ ਹੋਵੇ, ਅਭਿਆਸ ਨਾ ਹੋਵੇ, ਉਹਦੀ ਸੂਝਬੂਝ ਆਇਆ ਨਹੀਂ ਕਰਦੀ ਹੁੰਦੀ, ਕੁਦਰਤੀ ਗੱਲ ਹੈ। ਸੋ ਵਾਰ ਵਾਰ ਹੀ ਉਹ ਸਵਾਲ ਕਰੀ ਜਾਂਦਾ, ਵਾਰ ਵਾਰ ਬਾਣੀ ਪੜ੍ਹਨਾ ਚਾਹੀਦਾ। ਸੋ ਅਖੀਰ ਉਹਨਾਂ ਮਹਾਤਮਾ ਨੇ ਇਹਨੇ ਉਸ ਗੁਰਮੁਖ ਨੇ ਸੋਚਿਆ ਬਈ ਇਉਂ ਤਾਂ ਇਹਨੇ ਸਮਝਣਾ ਨਹੀਂ, ਕਿਸੇ ਯੁਕਤੀ ਦੁਆਰਾ ਇਸਨੂੰ ਸਮਝਾਈਏ ਤਾਂ ਇਸਦੇ ਦਿਮਾਗ ਵਿੱਚ ਗੱਲ ਆਏਗੀ। ਇਹਦੇ ਦਿਮਾਗ ਵਿੱਚ ਪੱਛਮੀ ਜ਼ਰੇ ਬਹੁਤੇ ਚਪਟ ਹੋਏ ਹਨ। ਸੋ ਉਸ ਗੁਰਮੁਖ ਨੇ ਆਪਣੇ ਸੁਭਾਅ ਤੋਂ ਉਲਟ, ਕਿਉਂਕਿ ਕਿਸੇ ਨੂੰ ਕੌੜਾ ਬੋਲਣ ਦਾ ਤਾਂ ਸੁਭਾਅ ਨਹੀਂ ਸੀ, ਸੋ ਗੁਰਮੁਖ ਹਮੇਸ਼ਾ ਮਿੱਠੇ ਬੋਲਦੇ ਹੈ। ਸੋ ਉਸਨੇ ਆਪਣੇ ਸੁਭਾਅ ਦੇ ਉਲਟ ਉਸ ਇੰਗਲੈਂਡ ਦੇ ਟਾਂਡੂ ਜੀ ਦਾ ਇਹ ਸਵਾਲ ਸੀ, ਵਾਰ ਵਾਰ ਬਾਣੀ ਪੜ੍ਹਨ ਦਾ ਕੀ ਫਾਇਦਾ, ਕੋਈ ਸਖ਼ਤ ਲਫ਼ਜ਼ ਕਹੇ, ਕਰੜੇ ਲਫ਼ਜ਼ ਕਹੇ ਜਿਹੜੇ ਦੁਖਦਾਈ ਹੋਣ, ਜਦੋਂ ਇਹ ਲਫ਼ਜ਼ ਕਹੇ ਕਹਿਣ ਲੱਗਿਆ ਤੁਸੀਂ ਮੈਨੂੰ ਬੜੇ ਕੌੜੇ ਲਫ਼ਜ਼ ਕਹੇ ਜਿਹਨਾਂ ਨਾਲ ਮੇਰਾ ਦਿਲ ਫੁੱਕ ਗਿਆ। ਕਹਿਣ ਲੱਗੇ ਦਿਲ ਕਾਹਦੇ ਨਾਲ ਫੁੱਕ ਗਿਆ, ਮੈਂ ਤਾਂ ਦੋ ਅੱਖਰ ਹੀ ਕਹੇ ਨੇ, ਕੋਈ ਐਸੀ ਨਹੀਂ ਵੀ ਤੇਰੇ ਦਿਲ ਨੂੰ ਚੁਣੌਤੀ ਲਾਤੀ ਜਿਹੜੀ ਫੂਕ ਦੇਵੇ ਅੱਗ ਦੀ, ਮੈਂ ਤਾਂ ਦੋ ਅੱਖਰ ਹੀ ਕਹੇ। ਉਹ ਕਹਿੰਦਾ ਅੱਖਰਾਂ ਵਿੱਚ ਬੜੀ ਤਾਕਤ ਹੈ। ਅੱਖਰਾਂ ਕੀ ਤਾਕਤ ਹੈ? ਕਹਿਣ ਲੱਗੇ ਅੱਖਰਾਂ ਤਾਕਤ ਹੈ ਕੌੜੇ ਲਫ਼ਜ਼ ਜਿਹੜੇ ਦਿਲ ਨੂੰ ਫੂਕ ਦਿੰਦੇ ਹਨ। ਸਦੇ ਗੁਰੂ ਜੀ ਨੇ ਕਿਹਾ ਸਾਧ ਸਿੰਘ ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕੀ ਸਿੱਧੇ ਫਿੱਕੇ ਫਿੱਕੀ ਸੋਏ, ਫਿੱਕਾ ਦਰਗੇ ਸੱਟੀਆਂ ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖਾ ਕੀਏ ਪਾਣਾ ਲੈ ਸਜਾਇ। ਬੋਲਣਾ ਕੌੜਾ ਬੋਲਣਾ ਹੈ ਤਾਂ ਭਾਵੇਂ ਲਫ਼ਜ਼ ਹੀ, ਪਰ ਸਾਧ ਸਿੰਘ ਇਹਨਾਂ ਦਾ ਸੁਣਨ ਵਾਲੇ ਦਿਲ ਉੱਪਰ ਕਿਤਨਾ ਅਸਰ ਪੈਂਦਾ। ਕੌੜੇ ਲਫ਼ਜ਼ ਹਿਰਦੇ ਨੂੰ ਦੁਖੀ ਕਰਦੇ ਨੇ, ਜਿਸ ਕਰਕੇ ਪੈਰ ਦੇ ਬੂਟੇ ਦਬਾ ਕੇ ਸਿਰ ਦੀ ਚੋਟੀ ਤੱਕ ਕ੍ਰੋਧ ਗੁੱਸੇ ਆਦਿ ਵਿੱਚ ਆ ਕੇ ਉਹਦਾ ਖੂਨ ਖੋਲਣ ਲੱਗ ਪੈਂਦਾ ਹੈ। ਕਈ ਦਫ਼ਾ ਉਸਦਾ ਬੁਰਾ ਨਤੀਜਾ ਰਿਐਕਸ਼ਨ ਹੁੰਦਾ ਹੈ, ਲੜਾਈ ਪੜਾਈ ਹੋ ਜਾਣ ਦਾ ਵੀ ਡਰ ਹੁੰਦਾ ਹੈ, ਬਹੁਤ ਬੁਰੇ ਨਤੀਜੇ ਨਿਕਲਦੇ। ਸੋ ਖੈਰ ਉਹ ਗੁਰਮੁਖ ਕਹਿਣ ਲੱਗੇ ਭਾਈ ਮੈਂ ਤਾਂ ਤੈਨੂੰ ਕੋਈ ਖਾਸ ਕੋਈ ਸੱਟ ਨਹੀਂ ਮਾਰੀ, ਕੋਈ ਚਪੇੜ ਨਹੀਂ ਮਾਰੀ, ਕੋਈ ਸੋਟਾ ਨਹੀਂ ਮਾਰਿਆ, ਤੈਨੂੰ ਦੋ ਅੱਖਰ ਹੀ ਕਹਿਣ, ਇਹਨਾਂ ਵਿੱਚ ਕੀ ਹੈ? ਕਹਿਣ ਲੱਗੇ ਬਾਬਾ ਜੀ ਅੱਖਰਾਂ ਵਿੱਚ ਹੀ ਬੜੀ ਸ਼ਕਤੀ ਹੈ। ਫਿਰ ਕਹਿਣ ਲੱਗੇ ਜੇ ਅੱਖਰਾਂ ਵਿੱਚ ਹੀ ਸ਼ਕਤੀ ਹੈ, ਜੇ ਇਹਨਾਂ ਕੌੜਿਆਂ ਅੱਖਰਾਂ ਵਿੱਚ ਦਿਲ ਨੂੰ ਫੂਕਣ ਦੀ, ਦਿਲ ਨੂੰ ਸਾੜਨ ਦੀ, ਮਨ ਨੂੰ ਅਸ਼ਾਂਤ ਕਰਨ ਦੀ ਸ਼ਕਤੀ ਹੈ, ਤੇ ਦੂਸਰੇ ਜਿਹਨਾਂ ਵਿੱਚ ਪਰਮੇਸ਼ਰ ਦਾ ਜਸ ਹੋਵੇ, ਪ੍ਰੇਮ ਵੈਰਾ ਗਿਆਨ ਆਦਿ ਭਰਿਆ ਹੋਵੇ, ਉਹਨਾਂ ਬਚਨਾਂ ਦੇ ਵਿੱਚ ਮਨ ਨੂੰ ਸ਼ਾਂਤ ਕਰਨ ਦੀ ਵੀ ਸ਼ਕਤੀ ਹੋ ਸਕਦੀ ਹੈ, ਮਨ ਨੂੰ ਠੰਡਾ ਤੇ ਸੁਖੀ ਕਰਨ ਦੀ ਵੀ ਤਾਕਤ ਹੋ ਸਕਦੀ ਹੈ। ਸਾਧਨ ਇਉਂ ਫਿਰ ਉਸ ਮੌਕੇ ਉਹ ਮੰਨਿਆ ਵਾਕਈ ਦੁਸ਼ਤ ਹੈ, ਬਾਣੀ ਦੇ ਵਿੱਚ ਪ੍ਰੇਮ ਵੈਰਾਗ ਜੋ ਗਿਆਨ ਜਿਹੜੀ ਇਹ ਇਹਨਾਂ ਦੇ ਸਾਰੇ ਵਿਚਾਰਾਂ ਪੀਆਂ ਪੀਆਂ ਤੇ ਬਾਣੀ ਉਸ ਥਾਂ ਤੋਂ ਗੁਰੂ ਜੀ ਨੇ ਉਤਰ ਕੇ ਉਚਾਰਨ ਕੀਤੀ ਹੈ ਜੋ ਆਨੰਦ ਦਾ ਸਾਗਰ ਵਾਹਿਗੁਰੂ ਹਰ ਇੱਕ ਦੇ ਅੰਦਰ ਵਸਦਾ ਹੈ। ਜਿਹੜਾ ਗੁਰੂ ਜੀ ਦਾ ਨਿੱਜ ਥਾਂ ਸੀ ਉੱਥੋਂ ਉਤਰ ਕੇ ਉੱਥੋਂ ਦੀ ਛੋਹ ਲੈ ਕੇ ਉਹ ਬਾਣੀ ਉਚਾਰਨ ਕੀਤੀ। ਸੋ ਇਸ ਕਰਕੇ ਇਹਦੇ ਵਿੱਚ ਸ਼ਾਂਤੀ ਹੈ, ਠੰਡ ਹੈ, ਸਰੂਰ ਹੈ, ਮਸਤੀ ਹੈ, ਆਨੰਦ ਹੈ, ਇਕਾਗਰਤਾ ਹੈ। ਸੋ ਇਉਂ ਆਓ ਇਉਂ ਯਾਨੀ ਮਨ ਨੂੰ ਹਰ ਵਕਤ ਇਕਾਗਰ ਰੱਖਣ ਵਾਸਤੇ, ਮਨ ਨੂੰ ਕਾਬੂ ਰੱਖਣ ਵਾਸਤੇ, ਮਨ ਨੂੰ ਸੁਖੀ ਰੱਖਣ ਵਾਸਤੇ, ਮਨ ਆਪਣੇ ਫੁਰਨਿਆਂ ਨਾਲ ਆਪ ਦੁਖੀ ਹੁੰਦਾ ਹੈ, ਕਿਸੇ ਪੈਦੇ ਵਿੱਚ ਫੁਰਨੇ ਹੋ ਜਾਣੇ ਸੁਖੀ ਹੋ ਜਾਇਆ ਕਰਦਾ ਹੈ, ਜਿਵੇਂ ਜੰਗਲੀ ਉੱਠ ਆਪਣੀ ਪੁੱਛੜ ਲੱਗ ਲੱਗ ਕੇ ਇਸ ਭਰਮ ਦਾ ਮਾਰਿਆ ਨੱਠਿਆ ਫਿਰਦਾ ਹੈ ਵੀ ਮੇਰੇ ਕੋਈ ਪਿੱਛੇ ਡੰਡੇ ਮਾਰ ਰਿਹਾ। ਇਸੀ ਤਰ੍ਹਾਂ ਮਨ ਆਪਣੇ ਫੁਰਨਿਆਂ ਕਰਕੇ ਹੀ ਦੁਖੀ ਹੁੰਦਾ ਹੈ, ਆਪਣੇ ਚੰਗਿਆਂ ਫੁਰਨਿਆਂ ਕਰਕੇ ਇਹ ਸੁਖੀ ਔਰ ਸ਼ਾਂਤ ਹੁੰਦਾ ਹੈ। ਤਾਂ ਤੇ ਇਸ ਮਨ ਨੂੰ ਜਿਹੜਾ ਕਿਸੇ ਵਕਤ ਵੀ ਪੂਤਨੇ ਦੀ ਨਹੀਂ ਵਿਹਲਾ ਨਹੀਂ ਰਹਿੰਦਾ, ਜਿਹੜੇ ਗੁਰਮੁਖ ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਿਆਸ ਸਮਾਨ, ਗੁਰਮੁਖ ਜਿਹੜੇ ਹਨ ਕਦੇ ਹਰੀ ਕੀਰਤਨ ਵਿੱਚ ਇਸ ਮਨ ਨੂੰ ਲਗਾ ਦਿੰਦੇ ਨੇ, ਕਦੇ ਸਿਮਰਨ ਵਿੱਚ ਲਗਾ ਦਿੰਦੇ ਨੇ, ਕਦੇ ਕਿਸੇ ਗ੍ਰੰਥੀ ਵਿਚਾਰ ਵੱਲ ਲਗਾ ਦਿੰਦੇ ਹਨ, ਇਸ ਨੂੰ ਵਿਹਲਾ ਨਹੀਂ ਛੱਡਦੇ, ਇਸ ਨੂੰ ਕਾਬੂ ਕਰ ਛੱਡਦੇ ਹਨ। ਸੋ ਇਸ ਕਰਕੇ ਇਹੀ ਸੁਖ ਦੁੱਖ ਦਾ ਦਰਦ ਸਾਧਨ ਹੇਤੂ ਹੈ। ਇਸ ਮਨ ਨੂੰ ਹੀ ਦਰਅਸਲ ਈਸ਼ਵਰੀ ਸ਼ਕਤੀ ਦੱਸਿਆ ਜਾਂਦਾ ਹੈ, ਇਸ ਮਨ ਨੂੰ ਹੀ ਦਰਅਸਲ ਮਾਇਆ ਕਿਹਾ ਜਾਂਦਾ ਹੈ। ਫੁਰਨੇ ਨਾਲ ਹੀ ਪਰਮੇਸ਼ਵਰ ਨੇ ਸਾਰਾ ਸੰਸਾਰ ਰਚਿਆ ਹੋਇਆ ਹੈ। ਜਿਸ ਦਾ ਫੁਰਨਾ ਸ਼ਾਂਤ ਹੋ ਗਿਆ
ਜਿਸਦਾ ਪੁਰਨਾ ਹੌਲੀ ਹੌਲੀ ਸ਼ੁੱਧ ਹੁੰਦਾ ਹੁੰਦਾ ਅਖੀਰ ਪੁਰਨਾ ਅਪੁਰਬ ਹੋਣ ਲੱਗ ਪੈਂਦਾ ਹੈ। ਐਸੀ ਅਵਸਥਾ ਆ ਗਈ ਉਸ ਪੁਰਸ਼ ਦਾ ਮਨੋ ਸੰਸਾਰ ਖਤਮ ਹੋ ਗਿਆ, ਉਹਦੇ ਸਾਰੇ ਦੁੱਖ ਨਸ਼ਟ ਹੋ ਗਏ। ਤਾਂ ਤੇ ਸੁਖੀ ਹੋਣ ਵਾਸਤੇ, ਸੁਖ ਨਾਲ ਜ਼ਿੰਦਗੀ ਬਤੀਤ ਕਰਨ ਵਾਸਤੇ ਗੁਰਮਤ ਅਨੁਸਾਰ ਚੱਲ ਕੇ ਹਮੇਸ਼ਾ ਇਸਨੂੰ ਭਜਨ ਵੱਲ ਚੰਗੇ ਦਾਇਰੇ ਵਿੱਚ ਮਨ ਨੂੰ ਰੱਖਣ ਦਾ ਸੁਭਾਅ ਪਾਉਣਾ ਚਾਹੀਦਾ ਹੈ। ਇਹ ਹੀ ਦੁੱਖ ਸੁੱਖ ਦਾ ਹੇਤੂ ਹੈ।